जय खाने का की करना पै रहा है, कोई देख भी ना लवे, सारे पिंड च थू थू हो जू। क्यों आ गई मेरी जान, बाली लेट होगी। की गल, तू नहीं आ सकता है, तेन पता किवें आना पैंदा मैनू, मैनू तो ऐ डर लग्या रहिंदा भी कोई देख ना लवे, सारे पिंड च थू थू हो जू मेरी। ओ मैं क्या आवा, जो लोड़ तेनू तेनू आप ही रिस्क लेना पऊगा, तो तेनू आप ही आना पऊ, मैनू लोड़ ही की आ। तू भी ना औरत की मजबूरी का पूरा फायदा चक रहे, आ गल्लां चंगियां नहीं हैगियां। ओ फायदा मैं क्यों चकदा, फायदा सारी चकदे ने, मर्द तो शुरू तो औरत नूं आपदी जुत्ती की नोक समझदा आ रहा, फिर मैं क्यों पिछे रहा। जो लोड़ तेनू आ तू ही आ, मैं तो लोड़ ही नहीं हैगी, तू आपदा काम कढ़ाउणा आउणी आ, आपदा काम कढ़ाया कर ते जा। चल चंगा, चल आया। जा रानू एक मेरी गल सुन, अपा जो भी ये करते हैं है ना चंगा नहीं करते है ना, फिर भी तू आपके घर आए धोखा देनी है ना, तेनू रब यार किवें माफ करूगा है ना। मेरा घर वाला तो रब रूपी है, कि दिल करता है अपनी इज्जत रोलन, मेरे तो एक मजबूरी है। आहो तेरी तो मजबूरी आ, तू सारा दोष मेरे ती लाई आ है ना, भी मेरे ही सारा कुछ हुआ गा। मेरी गल सुन, तू आप ही आ जाया कर, मेरे तो नहीं आ होना, अज अपना आखिरी दिन सी। कोई आ तो मैं जावा तेरे घर, मैं तो कहना तू मेरे घर ही आ जा कर, तेरे घर मैं यार मैं ता नहीं आता, एक तो सोडे बेड़े च मेरी किसी ने बंद ही नहीं, खास करके तेरा दौर मेरे ते वाला लगता गा, तो करके मैं डर जहा लगता तेरे घर आने। तो तू का तो टेंशन लें, जिन्ना चिर मैं खड़ी हाँ ना तेरे नाल, तेन कुछ भी नहीं होने दी। चल कोई ना, मैं देखूंगा फिर आ जाऊँगा। चल मैं चलती हूँ। चल देख के जाएंगे, तेन कोई देख ना लगे। हाँ हाँ, सिर मेरा तो शामी कर लेनी है। भाभी जा करके लेके दे, मैं शहर जाना गा। दस मेरा सिर दुखदा, दस के मिनट मैनू पैलन दे, बाद च बना दंगी मैं। मैनू नहीं पता है, जा करके लेके दे मैनू। जिदा जी का तू करी जाना है, ज्यादा बोली जाना, आ बना के पी ला, मैं तेरी नौकर नहीं लगी हैगी ना। उदा तेरा कुछ दुखदा नहीं है, जो लोगों की खेह खाती फिर आंढ गुआंढ च ना। की बकवास करी जाना, की खेह खाती फिर ना, वो पिंड के परले पास फिरनी, तो की सांझ बना रखी उधर, तू उधर की है तेरा, बड़ा तेन हफ्ते बाद याद करते ने, की गल। मेरी गल सुन, तू आई ना बोली जा, ठीक है, साड़ी कहते रिश्तेदारियाँ घट ने, मैं तो तेरी रिश्ते की गल कर गई सी। ओ अच्छा अच्छा, मैं तो भाभी तेन ही बोल बैठा मेरा गुस्से जाके। चल कोई ना, मैं कड़ा तेरा गुस्सा किता गल दा, चल तू बैठ, मैं तेरे वास्ते चाह बना के लियानी आ। बाड़ा ना बोलिया कर, एवे गलत लै जाना हरेक गल नू, फिर की हो गया आंढ गुआंढ जाना पैंदा आ। चल मैं बह जा, मैं बना के लियानी तेरे वास्ते चाह। ठीक है बना लिया, और गुठा सोची बैठा नहीं मैं गल विच, और मसा बची हाँ, जे कित शक हो जाता ना, होर ही बिपता पै जानिया सी, होर इन्ना टाइम मैनू लारा भी नहीं ला के रख सकती, इहदा भी हल करना पऊ मैनू। ओ राणो, ओ राणो, पता नहीं किधर मुर्गी चमकदी है, नहीं कि आराम कर लैने इन्हें दस मिनट, मेरे लागे हूँ कम धंधा करना। ਆ ਗਏ ਤੁਸੀਂ? ਉਹ ਮੈਂ ਤਾਂ ਆ ਗਿਆ, ਮੈਨੂੰ ਤਾਂ ਆਏ ਨੂੰ ਅੱਧਾ ਘੰਟਾ ਹੋ ਗਿਆ ਨਾਲੇ। ਤੁਸੀਂ ਮੈਨੂੰ
ਫੋਨ ਫੋਨ ਕਰ ਦਿੰਦੇ ਨਾਲੇ ਤੁਸੀਂ ਕਹਿੰਦੇ ਸੀ ਵੀ ਮੈਂ ਸ਼ਾਮ ਨੂੰ ਆਉਂਗਾ ਮੈਂ ਰੋਟੀ ਪਾਣੀ ਬਣਾ ਕੇ ਰੱਖਦੀ ਓਏ ਉਹਨਾਂ ਦਾ ਮੈਂ ਸ਼ਾਮ ਨੂੰ ਇੱਥੇ ਰੋਟੀ ਦਾ ਕੋਈ ਮੇਰੀ ਲੈ ਕੇ ਨਹੀਂ ਆਇਆ ਖੇਤ ਨਾਲੇ ਤੂੰ ਜੱਸੇ ਰੋਟੀ ਲੈ ਕੇ ਤੋਰ ਦਿੰਦੀ ਨਾਲ ਮਾੜਾ ਮੋਟਾ ਮੇਰੇ ਨਾਲ ਕੰਮ ਧੰਦਾ ਕਰਾ ਦਾਂਦਾ ਤੁਹਾਨੂੰ ਪਤਾ ਹੀ ਆ ਉਹ ਕਿਹੜਾ ਮੇਰੇ ਆਖੇ ਲੱਗਦਾ ਆ ਇੰਨੀ ਵਾਰ ਤਾਂ ਉਹਨੂੰ ਸਮਝਾਉਂਦੀ ਆ ਕੋਈ ਕੰਮ ਕਰਕੇ ਰਾਜ਼ੀ ਹੈਗਾ ਉਹ ਸਗੋਂ ਮੈਨੂੰ ਹੋਰ ਕੰਮ ਕਹਿ ਦਿਆ ਕਰੇਗਾ ਮੇਰੇ ਵਾਸਤੇ ਆ ਬਣਾ ਦੇ ਉਹ ਬਣਾ ਦੇ ਮੈਂ ਕੀ ਕਰਾਂ ਇਹ ਮੁੰਡੇ ਦਾ ਉਹ ਤੈਨੂੰ ਹੀ ਵਹਿਮ ਹੋ ਰਿਹਾ ਮੇਰੇ ਮੂਹਰੇ ਤਾਂ ਕਦੇ ਬੋਲਿਆ ਨਹੀਂ ਹੈਗਾ ਉਹ ਕਾਹਦਾ ਵਹਿਮ ਹੋ ਰਿਹਾ ਮੈਨੂੰ ਕੀ ਗੱਲ ਹੋ ਗਈ ਬਈ ਕਿਹਨੂੰ ਕੀ ਵਹਿਮ ਹੋ ਗਿਆ ਉਹ ਗੱਲ ਕੀ ਹੋਣੀ ਹੈ ਤੂੰ ਮਾੜਾ ਮੋਟਾ ਨਾਲੇ ਮੇਰੀ ਰੋਟੀ ਲੈ ਕੇ ਆ ਜਾਂਦਾ ਖੇਤ ਨਾਲੇ ਕੰਮ ਧੰਦਾ ਕਰਾ ਮਾੜਾ ਮੋਟਾ ਮੇਰੇ ਨਾਲ ਉਹ ਬਾਈ ਮੈਂ ਰੋਟੀ ਕਿੱਥੋਂ ਲੈ ਕੇ ਆਵਾਂ ਜਦੋਂ ਰੋਟੀ ਪਕਾਈ ਹੀ ਨਹੀਂ ਹੋਈ ਦੀ ਭਾਬੀ ਨੇ ਮੈਂ ਤਾਂ ਆਪ ਭੁੱਖਾ ਗਿਆਗਾ ਕਾਲਜ ਉਹ ਤੇਰੀ ਭਾਬੀ ਤਾਂ ਦੋਣਾ ਮੇਰੇ ਲਵੇ ਸ਼ਿਕਾਇਤ ਕਰਦੀ ਤੀ ਕਹਿੰਦੀ ਗੱਲ ਕਿਸੇ ਗੱਲ ਦਾ ਹਰ ਇੱਕ ਗੱਲ ਨੂੰ ਜਵਾਬ ਦੇ ਦਾਂਗੇ ਉਹ ਜਵਾਬ ਕਾਹਨੂੰ ਦਿੱਤਾ ਬਾਈ ਮੈਂ ਤਾਂ ਕਿਹਾ ਦੀਵੀ ਭਾਬੀ ਰੋਟੀ ਪਕਾ ਦੇ ਵੀ ਮੈਂ ਕਾਲਜ ਆਉਣਾ ਗਾ ਕਹਿੰਦੀ ਮੈਂ ਰਿਸ਼ਤੇਦਾਰੀ 'ਚ ਜਾ ਕੇ ਆਉਣਾ ਕਿਤੇ ਵੀ ਤੂੰ ਸ਼ਹਿਰੋਂ ਖਾ ਲਈ ਰੋਟੀ ਮੈਂ ਤਾਂ ਆਪ ਸ਼ਹਿਰੋਂ ਖਾਧੀ ਹੈ ਰੋਟੀ ਚੱਲ ਕੋਈ ਨਹੀਂ ਚੱਲ ਕੰਮ ਧੰਦਾ ਕਰ ਲੈ ਕੋਈ ਆਪਦਾ ਠੀਕ ਰਾਣੋ ਨੇ ਮੇਰੇ ਲਵੇ ਝੂਠ ਕਿਉਂ ਬੋਲਿਆ ਇਹਨੂੰ ਤਾਂ ਕਹਿੰਦੀ ਮੈਂ ਰਿਸ਼ਤੇਦਾਰੀ 'ਚ ਜਾ ਕੇ ਆਉਂਦੀ ਹਾਂ ਮੈਨੂੰ ਕਹੀ ਜਾਂਦੇ ਚਾਚੀ ਕੇ ਗਈ ਤੀ ਗੱਲ ਕੀ ਹੈ ਪੁੱਛਣਾ ਪਊ ਮੈਨੂੰ ਵੀ ਗੱਲ ਕੀ ਹੈ ਕੀ ਕਰਨ ਲੱਗ ਗਈ ਭਰਜਾਈ ਦਿਓਰੋ ਚਾਹ ਧਰਦੀ ਸੀ ਤੇਰਾ ਬਾਈ ਸਵੇਰ ਦਾ ਭੁੱਖਾ ਗਿਆ ਸੀ ਤੇ ਮੈਂ ਸੋਚਿਆ ਪਹਿਲਾਂ ਚਾਹ ਬਣਾ ਦਿੰਦੀ ਬਾਅਦ 'ਚ ਰੋਟੀ ਬਣਾ ਦਿੰਦੀ ਹਾਂ ਤੂੰ ਤਾਂ ਰੋਟੀ ਦੇ ਕੇ ਨਹੀਂ ਆਇਆ ਹੈਗਾ ਰੋਟੀ ਮੈਂ ਕਿੱਥੋਂ ਬਣਾ ਕੇ ਆਉਂਦਾ ਤੂੰ ਤਾਂ ਬਣਾਈ ਵੀ ਨਹੀਂ ਹੈਗੀ ਭਰਜਾਈ ਰੋਟੀ ਮੈਂ ਵੀ ਭੁੱਖਾ ਗਿਆਂਗਾ ਨਾਲੇ ਦੋ ਬਾਈ ਲਵੇ ਕੀ ਬੋਲਣ ਲੱਗ ਰਹੀ ਦੀ ਉਡੋ ਪਟਾਂਗ ਮੇਰੇ ਬਾਰੇ ਉਹ ਤਾਂ ਮੈਂ ਉਂਝ ਕਹਿੰਦੀ ਸੀ ਚੱਲ ਛੱਡ ਇਹ ਗੱਲਾਂ ਨੂੰ ਮੇਰੀ ਗੱਲ ਸੁਣ ਮੈਂ ਤੇਰੇ ਵਾਸਤੇ ਕੁੜੀ ਦੇਖ ਕੇ ਆਈ ਹਾਂ ਰੁਕ ਤੈਨੂੰ ਮੈਂ ਫੋਟੋ ਵੀ ਦਿਖਾਉਂਦੀ ਹਾਂ ਦੇਖਾਂ ਆਹ ਦੇਖ ਕੁੜੀ ਦਾ ਅੱਤ ਹੈਗੀ ਭਰਜਾਈ ਇਹ ਮੰਨਦਾ ਫਿਰ ਮੇਰੀ ਪਸੰਦ ਨੂੰ ਕੋਈ ਨਾ ਭਰਜਾਈਏ ਮੈਂ ਤਾਂ ਪਾਣੀ ਭਰੂ ਤੇਰਾ ਤੂੰ ਕਿਹੜਾ ਰਿਸ਼ਤਾ ਤਾਂ ਕਰਾ ਮੇਰਾ ਕੋਈ ਗੱਲ ਨੀ ਤੂੰ ਟੈਨਸ਼ਨ ਨਾ ਲੈ ਮੈਂ ਕਰਦੀ ਹਾਂ ਅੱਜ ਹੀ ਗੱਲ ਜਾ ਕੇ ਉਹਨਾਂ ਨਾਲ ਚੱਲ ਤੂੰ ਬੈਠ ਮੈਂ ਤੇਰੇ ਵਾਸਤੇ ਵੀ ਚਾਹ ਬਣਾ ਦਿੰਦੀ ਹਾਂ ਠੀਕ ਹੈ ਚੰਗਾ ਆ ਗਈ ਤੁਸੀਂ ਮੈਂ ਕਦੋਂ ਦੀ ਵੇਟ ਕਰੀ ਜਾਂਦੀ ਸੀ ਉਹ ਤੂੰ ਤਾਂ ਵੇਟ ਕਰੀ ਜਾਂਦੀ ਆ ਮੈਨੂੰ ਕਿਸੇ ਦਿਨ ਤੂੰ ਮਰਵਾਏਂਗੀ ਜੇ ਕਿਸੇ ਨੂੰ ਪਤਾ ਲੱਗ ਗਿਆ ਫੇਰ ਹੈ ਅੱਜ ਕੱਲ੍ਹ ਤਾਂ ਲੋਕ ਮਾਰਨ ਲੱਗੇ ਵੀ ਨਹੀਂ ਦੇਖਦੇ ਵੀ ਕਿੱਥੇ ਵਾਈ ਗਈ ਕਿੱਥੇ ਨਹੀਂ ਮੇਰੇ ਤਾਂ ਦਿਓਰ ਨੂੰ ਵੀ ਸ਼ੱਕ ਹੋ ਗਿਆ ਸੀ ਪਰ ਮੈਂ ਜਿਵੇਂ ਮਰਜ਼ੀ ਗੱਲ ਸੰਭਾਲਦੀ ਸੀ ਹੁਣ ਤਾਂ ਪਤਾ ਵੀ ਨਹੀਂ ਲੱਗਿਆ ਬੁੱਗ ਜੀ ਨੂੰ ਚੱਲ ਉਹ ਤਾਂ ਤੂੰ ਗੱਲ ਸੰਭਾਲ ਲਈ ਹੁਣ ਐਂ ਕਰ ਬਹੁਤੀ ਦੇਰ ਨਾ ਕਰ ਤੂੰ ਆਪਣਾ ਕੰਮ ਨਿਬੇੜ ਪਹਿਲਾਂ ਹਾਂ ਸਹੀ ਕਹਿੰਦੇ ਹੋ ਤੁਸੀਂ ਚੱਲ ਹੁਣ ਦੱਸ ਤੂੰ ਕੀ ਗੱਲ ਕਰਨੀ ਸੀ ਜਲਦੀ ਕਰ ਪਹਿਲਾਂ ਤਾਂ ਮੇਰਾ ਘਰ ਵਾਲਾ ਮੇਰੀ ਮੁੱਠੀ 'ਚ ਸੀ ਹੁਣ ਤਾਂ ਮੇਰਾ ਦਿਓਰ ਵੀ ਮੇਰੇ ਤੋਂ ਬਿਨਾਂ ਸਾਹ ਨਹੀਂ ਲੈਂਦਾ ਹੈਗਾ ਅੱਛਾ ਇਹੋ ਜਿਹਾ ਕੀ ਲਾਰਾ ਲਾਤਾ ਉਹਨੂੰ ਤੂੰ ਪੁੱਛਣਾ ਮੈਂ ਤਾਂ ਉਹਨੂੰ ਆਪਣੀ ਗੱਲਾਂ 'ਚ ਫਸਾ ਲਿਆ ਵਿਆਹ ਕਰਾਉਣਾ ਉਹਦਾ ਮੈਂ ਅੱਛਾ ਅੱਛਾ ਤਾਂ ਹੀ ਲੋਕ ਕਹਿੰਦੇ ਵੀ ਜਨਾਨੀ 'ਚ 365 ਚਲੈਤਰ ਹੁੰਦੇ ਨੇ ਹੈ ਹਰ ਦਿਨ ਬੰਦੇ ਨੂੰ ਮਾਰਦੇ ਨੇ ਉਹ ਤਾਂ ਤੇਰੀ ਗੱਲ ਸਹੀ ਹੈ ਮੇਰੀ ਗੱਲ ਸੁਣ ਹਾਂ ਜੇ ਉਹਨੂੰ ਕਿਤੇ ਸ਼ੱਕ ਹੋ ਗਿਆ ਨਾ ਆਪਾਂ ਉਹਦਾ ਕੰਮ ਕਰ ਦਾਂਗੇ ਵੀ ਉਹਦਾ ਕੰਮ ਦੱਸ ਆਪਾਂ ਕਾਹਦੇ ਵਾਸਤੇ ਕਰਨਾ ਆਪਾਂ ਨੂੰ ਕੀ ਕਹਿੰਦਾ ਗਾ ਉਹ ਆਪਣਾ ਕੰਮ ਚੱਲੀ ਜਾਂਦਾ ਗਾ ਜਿਹੜਾ ਚੱਲੀ ਜਾਣ ਦੇ ਕਿਉਂ ਤੂੰ ਐਵੇਂ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਤੇਰਾ ਦਿਮਾਗ ਹਿੱਲਿਆ ਹੋਇਆ ਹੈ ਉਹ ਤੈਨੂੰ ਨਹੀਂ ਪਤਾ ਹੈਗਾ ਜਿਹੜੇ ਮੇਰੇ ਪੇਟ 'ਚ ਪਲ ਰਿਹਾ ਨਾ ਉਹਦੇ ਹਿੱਸੇ ਦੀ ਜ਼ਮੀਨ ਤਾਂ ਇਹਦੇ ਨਾਮ ਕਰਾ ਕੇ ਛੱਡੂੰਗੀ ਮੈਂ ਤੈਨੂੰ ਨਹੀਂ ਪਤਾ ਹੈਗਾ ਉਹਦਾ ਤਾਂ ਕੰਮ ਕਰਨਾ ਹੀ ਪਊਗਾ ਬਾਹਲੀ ਚਤਰ ਜਨਾਨੀ ਆ ਯਾਰ ਮੈਂ ਤਾਂ ਇੰਨਾ ਅੱਗੇ ਤੱਕ ਸੋਚ ਹੀ ਨਹੀਂ ਸਕਦਾ ਤੂੰ ਇੰਨਾ ਅੱਗੇ ਸੋਚਦੀ ਹੈਗੀ ਸੋਚਣਾ ਪੈਂਦਾ ਤੈਨੂੰ ਕੀ ਪਤਾ ਚੱਲ ਠੀਕ ਆ ਯਾਰ ਕਿਵੇਂ ਮਰਜ਼ੀ ਕੁਛ ਮਰਜ਼ੀ ਕਰ ਤੂੰ ਪਰ ਮੇਰੀ ਜਾਨ ਨੂੰ ਕੋਈ ਖਤਰਾ ਨਹੀਂ ਹੋਣਾ ਚਾਹੀਦਾ ਠੀਕ ਆ ਚੱਲ ਤੂੰ ਟੈਨਸ਼ਨ ਨਾ ਲੈ ਤੇਰੀ ਜਾਨ ਨੂੰ ਕੋਈ ਖਤਰਾ ਨਹੀਂ ਹੋਊਗਾ ਜਿੰਨਾ ਟਾਈਮ ਤੇਰੇ ਹੱਥ 'ਚ ਰਹਿੰਦਾ ਠੀਕ ਆ ਜੋ ਤੇਰੇ ਹੱਥ 'ਚ ਨਿਕਲ ਗਿਆ ਉਹਦਾ ਕੰਡਾ ਕੱਢ ਲਈ ਕਿਵੇਂ ਮਰਜ਼ੀ ਕਰੀ ਪਰ ਮੇਰੇ 'ਤੇ ਕੋਈ ਗੱਲ ਨਾ ਆਵੇ ਸਮਝ ਆ ਗਈ ਤੈਨੂੰ ਚੱਲ ਕੋਈ ਨਾ ਤੇਰੇ 'ਤੇ ਕੋਈ ਗੱਲ ਨਹੀਂ ਆਉਂਦੀ ਹੈਗੀ ਮੇਰਾ ਕੰਮ ਨਿਬੜਿਆ ਹੁਣ ਹਾਂ ਮੈਂ ਜਾਵਾਂ ਜਾ ਕਿਸੇ ਨੂੰ ਕਿਤੇ ਉਹੀ ਸ਼ੱਕ ਹੋ ਜੇ ਨਹੀਂ ਨਹੀਂ ਕਿਤੇ ਨਹੀਂ ਬਾਕੀ ਥੋੜ੍ਹਾ ਜਿਹਾ ਦੇਖ ਕੇ ਬੁਲਾਇਆ ਕਰ ਤੂੰ ਵੀ ਆਸੇ ਪਾਸੇ ਦੇਖ ਕੇ ਕੋਈ ਹੈ ਤਾਂ ਨਹੀਂ ਪੱਕੇ ਪੈ ਰਹੀ ਹੋ ਤੇਰਾ ਘਰ ਵਾਲਾ ਖੇਤ ਬਾਗ ਜੀ ਹੈ ਨਾ ਦਿਓਰ ਕਿਤੇ ਕਾਲਜ ਕੁਲਜ ਗਿਆ ਹੋਵੇ ਤਾਂ ਹੀ ਤਾਂ ਤੈਨੂੰ ਬੁਲਾਇਆ ਇੱਥੇ ਜੇ ਕਿਸੇ ਨੂੰ ਵੀ ਪਤਾ ਲੱਗ ਨਾ ਸਾਰੇ ਪਿੰਡ 'ਚ ਬੇਇੱਜ਼ਤੀ ਹੋ ਜੂਗੀ ਤੈਨੂੰ ਪਤਾ ਮੇਰੇ ਪਿੰਡ 'ਚ ਕਿੰਨੀ ਇੱਜ਼ਤ ਆ ਹੈ ਨਾ ਚੱਲ ਕੋਈ ਨਾ ਤੂੰ ਟੈਨਸ਼ਨ ਨਾ ਲੈ ਤੇਰੇ ਵਾਸਤੇ ਕੀਤਾ ਮੈਂ ਸਾਰਾ ਕੁਛ ਤੂੰ ਵੀ ਮੇਰੇ ਖੜੇ ਪੈ ਗਈ ਨਹੀਂ ਮੈਨੂੰ ਕੀ ਲੋੜ ਸੀ ਇਹੋ ਜਿਹੇ ਕੰਮਾਂ ਦੀ ਹੈ
ਚਲ ਬਾਗ ਜਾ ਹੁਣ ਗੱਲਾਂ ਕਾਫੀ ਮਾਰਨੀਆਂ ਤੂੰ ਚਲ ਠੀਕ ਹੈ ਮੈਂ ਸਮਝਾਉਣ ਹੁੰਦਾ ਫਰਜ਼ ਬਣਦਾ ਹੁੰਦਾ ਆਹੋ ਆਹੋ ਮੈਨੂੰ ਸਭ ਪਤਾ ਨਿਆਣੀ ਥੋੜ੍ਹਾ ਮੈਂ ਕੀ ਕਰੀ ਜਾਂਦੇ ਹੋ ਉਹ ਕੁਛ ਨਹੀਂ ਬਸ ਮੈਂ ਤਾਂ ਆਰਾਮ ਕਰਨ ਲੱਗ ਗਿਆ 10 ਮਿੰਟ ਮੈਂ ਤਾਂ ਇੱਕ ਜ਼ਰੂਰੀ ਗੱਲ ਕਰਨ ਆਈ ਸੀ ਹਾਂ ਦੱਸ ਕੀ ਗੱਲ ਹੈ ਮੇਰੇ ਵੀਰੇ ਨੂੰ ਨਾ 25,000 ਦੀ ਲੋੜ ਹੈ ਤੁਸੀਂ ਉਹਦੀ ਮਦਦ ਕਰ ਦਿੰਦੇ ਉਹ ਹੁਣ 25,000 ਕਿੱਥੋਂ ਲੈ ਕੇ ਆਵਾਂਗੇ ਆਪਣੇ ਲਵੇ ਕਿੱਥੇ 25,000 ਰੁਪਈਏ ਨਾਲੇ ਤੈਨੂੰ ਨਾਲੇ ਇਹ ਗੱਲ ਦਾ ਪਤਾ ਹੈ 2 ਸਾਲ ਹੋ ਗਏ ਫਸਲ ਨਹੀਂ ਚੱਜਦੀ ਹੁੰਦੀ ਆੜਤੀਆ ਵੀ ਨਹੀਂ ਦਿੰਦਾ ਹੁਣ ਪੈਸੇ 2 ਲੱਖ ਦਾ ਪਹਿਲਾਂ ਹੀ ਕਰਜ਼ਾ ਹੋ ਰਿਹਾ ਆਪਣੇ ਉੱਪਰ ਮੇਰੀ ਗੱਲ ਮੰਨੋ ਜੀ 2 ਕਿੱਲੇ ਆਪਾਂ ਗਹਿਣੇ 'ਤੇ ਰੱਖ ਦਿੰਦੇ ਹਾਂ ਲੋਨ ਲੈ ਲੈਂਦੇ ਹਾਂ ਉਹ ਤੂੰ ਕਿਉਂ ਕਮਲੀਆਂ ਗੱਲਾਂ ਕਰਦੀ ਹੈ ਕਿੱਲੇ ਤਾਂ ਆਪਣੇ ਲਵੇ ਸਾਰੇ 5 ਨੇ 2 ਗਹਿਣੇ ਰੱਖ ਦੀ 3 ਨਾਲ ਪਹਿਲਾਂ ਕਿਵੇਂ ਗੁਜ਼ਾਰਾ ਹੋਊਗਾ ਆਪਣਾ ਇੱਕ ਤਾਂ ਆਪਣਾ ਛੋਟਾ ਨਹੀਂ ਲੱਗਿਆ ਪਿਆ ਕਿਤੇ ਜੋਬ 'ਤੇ ਹੈ ਮਾੜੀ ਮੋਟੀ ਹੈਲਪ ਹੋ ਜਾਂਦੀ ਹੈ 4th ਦਿਨ ਪੈਸੇ ਮੰਗਣ ਲੱਗ ਜਾਏਗਾ ਤੁਸੀਂ ਵੀ ਜਦ ਹੀ ਦੇ ਦਿਉਂਗੇ ਉਹ ਤਾਂ ਚੱਲ ਮੇਰਾ ਲਾਡਾ ਨਾਲ ਪਾਲਿਆ ਹੋਇਆ ਕਰ ਲੈਣਦੇ ਇਸ਼ ਕਿੰਨਾ ਕੁ ਚਿਰ ਕਰੂਗਾ ਫਿਰ ਜਦੋਂ ਵਿਆਹ ਹੋ ਗਿਆ ਆਪੇ ਕਬੀਲਦਾਰੀ ਸਾਂਭ ਲੂਗਾ ਸਾਰੀ ਸੈਟਿੰਗ ਹੋ ਜੂਗੀ ਫਿਰ ਆਪੇ ਸਮਝੂਗਾ ਹੋ ਗਿਆ ਕਬੀਲਦਾਰੀ ਨਿਆਣਾ ਹਲੇ ਤਾਂ ਹੁਣ ਤੱਕ ਤਾਂ ਮੈਂ ਵਿਆਹ ਹੋ ਨਹੀਂ ਦਿੱਤਾ ਅਤੇ ਹੁਣ ਦੇ ਦੂੰ ਮੈਂ ਉਹ ਕੀ ਸੋਚਣ ਲੱਗ ਗਈ ਉਹ ਮੈਂ ਤਾਂ ਇਹੀ ਸੋਚਦੀ ਸੀ ਵੀ ਮੇਰੇ ਵੀਰਾ ਵੱਡੀ ਪ੍ਰੋਬਲਮ 'ਚ ਹੈ ਤੁਸੀਂ ਪਲੀਜ਼ ਉਹਦੀ ਮਦਦ ਕਰੋ ਉਹ ਚੱਲ ਕੋਈ ਨਾ ਫਿਰ ਤੂੰ ਐਂ ਕਰ ਕੰਮ ਧੰਦਾ ਕਰ ਲੈਣਾ ਜਾ ਕੇ ਕਰਨਾ ਕਰਦਾ ਕੋਈ ਹੱਲ ਜਾ ਕੇ ਆੜਤੀ ਲੈ ਜਾ ਕੇ ਆਉਣਾ ਜੇ ਕੋਈ ਹੱਲ ਕਰੂਗਾ ਆਪਣਾ ਚਲੋ ਠੀਕ ਹੈ ਜੀ ਤੁਸੀਂ ਪੁੱਛਿਆ ਇੱਕ ਵਾਰ ਦੇਖਦੇ ਹਾਂ ਕਰਦੇ ਹਾਂ 25,000 ਤਾਂ ਦੇਣੀ ਪਊਗਾ ਹੁਣ ਮੈਨੂੰ ਸਹੀ ਤੂੰ ਕਿਤੋਂ ਕਰਾਂ ਹੱਲ ਚਲੋ ਠੀਕ ਹੈ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ ਚੱਲ ਚੰਗਾ ਰਾਣੋ ਹਾਂਜੀ ਆਉਂਦੀ ਹਾਂ ਉਰੇ ਆ ਹਾਂਜੀ ਦੱਸੋ ਕਿਵੇਂ ਬੁਲਾਇਆ ਸੀ ਉਹ ਦੱਸਣਾ ਤਾਂ ਕੀ ਤੀ ਤੂੰ 25,000 ਨਹੀਂ ਮੰਗਦੀ ਤੇਰੇ ਭਾਈ ਵਾਸਤੇ ਹਾਂਜੀ ਉਹ ਆੜਤੀ ਤੋਂ ਲੈ ਕੇ ਆਇਆ ਸੀ ਮਸਾਂ ਦਿੱਤਾ ਪਹਿਲਾਂ ਤਾਂ ਜਵਾਬ ਦਿੰਦਾ ਸੀ ਮੈਂ ਕਿਹਾ ਮਹਾਂ ਚੱਲ ਜੀ ਮੈਨੂੰ ਜ਼ਿਆਦਾ ਜ਼ਰੂਰਤ ਹੈ ਦਵਾਈ ਬੂਟੀ ਜੀ ਲੈ ਕੇ ਆਉਣੀ ਹੈ ਤਾਂ ਕਰਕੇ ਮਸਾਂ ਬਹਾਨਾ ਚਲਾਇਆ ਕੋਈ ਚਲੋ ਇਹ ਤਾਂ ਬਹੁਤ ਵਧੀਆ ਗੱਲ ਹੈ ਹਾਂ ਲਾ ਚੱਕ 25,000 ਰੁਪਈਆ ਤੇਰੇ ਭਾਈ ਜਦ ਨੂੰ ਫੋਨ ਕਰਦੀ ਆ ਜੂਗਾ ਲੈਣ ਠੀਕ ਹੈ ਮੈਂ ਕਰ ਦਿੰਦਾ ਫੜਾ ਦੀ ਚੱਲ ਜਾ ਮੈਂ ਮਾੜਾ ਜਿਹਾ ਖੇਤ ਜਾਇਆ ਜਾਊਂਗਾ ਸਾਂਭ ਕੇ ਰੱਖੀ ਠੀਕ ਹੈ ਕਿਤੇ ਐਵੇਂ ਕਿਤੇ ਧਰ ਕੇ ਭੁੱਲ ਜੇ ਨਹੀਂ ਮੈਂ ਹੁਣੇ ਫੋਨ ਕਰ ਦਿੰਦੀ ਹਾਂ ਉਹਨਾਂ ਨੂੰ ਹਾਂ ਕਰ ਦੇ ਹੈਲੋ ਹਾਂ ਸੁੱਕੀ ਪੈਸੇ ਦਾ ਇੰਤਜ਼ਾਮ ਹੋ ਗਿਆ ਸੀ ਅੱਛਾ ਹੋ ਗਿਆ ਹਾਂ ਚੱਲ ਐਂ ਕਰ ਤੇਰੇ ਘਰ ਦੇ ਬਾਹਰ ਆ ਮੈਂ ਉੱਥੇ ਆਉਣਾਗਾ ਪੈਸੇ ਲੈ ਕੇ ਚੱਲ ਠੀਕ ਹੈ ਮੈਂ ਹੁਣੇ ਆਉਂਦੀ ਹਾਂ ਹੁਣੇ ਆ ਗਿਆ ਮੈਨੂੰ ਲੋੜ ਆ ਪੈਸੇ ਦੀ ਚੱਲ ਠੀਕ ਹੈ ਮੈਂ ਆਉਂਦੀ ਹਾਂ ਆ ਜਾ ਕਿਉਂ ਆ ਗਈ ਹਾਂ ਮੈਂ ਤਾਂ ਆ ਗਈ ਕੱਦੀ ਖੜੀ ਹੋਈ ਹਾਂ ਹੋ ਗਿਆ ਪ੍ਰਬੰਧ ਪੂਰੇ 30,000 ਦਾ 30 ਤਾਂ ਨਹੀਂ ਹੋਇਆ 25,000 ਹੋਏ ਨੇ ਉਹ ਯਾਰ ਕੀ ਕਰੀਏ ਨਾ ਨਾਲੇ ਮੈਂ ਤੈਨੂੰ ਕਿਹਾ ਵੀ 30,000 ਰੁਪਈਏ ਬਿਨਾਂ ਸਰਨਾ ਨਹੀਂ 25 ਨਾ ਕਿਵੇਂ ਸਰੂਗਾ ਤੂੰ ਐਂ ਨਾ ਕਰ ਹਜੇ ਇੰਨੀ ਹੀ ਰੱਖ ਲੈ ਕਿਉਂ ਐਡੀ ਕੀ ਪ੍ਰੋਬਲਮ ਆ ਤੇਰੇ ਘਰ 'ਚ ਹੁਣ ਤੈਨੂੰ ਪਤਾ ਹੀ ਹੈ 2 ਲੱਖ ਦਾ ਅਸੀਂ ਪਹਿਲੇ ਹੀ ਲੋਨ ਲਿੱਤਾ ਪਿਆ ਆ 25,000 ਮੇਰੇ ਘਰ ਵਾਲੇ ਨੇ ਪਤਾ ਨਹੀਂ ਕਿਵੇਂ ਕਰਕੇ ਮੈਨੂੰ ਦਿੱਤੇ ਨੇ ਮਸਾਂ ਬੇਨਤੀਆਂ ਕਰੀਆਂ ਮੈਂ ਉਹਨੂੰ ਤੂੰ ਪੁੱਛਣਾ ਪਰ ਤੂੰ ਇੰਨੀ ਰੱਖ ਲੈ ਹਜੇ ਉਹ ਯਾਰ ਸਰਨਾ ਨਹੀਂ ਹੈਗਾ ਹੋਰ ਤਾਂ ਕੀ ਸੀ ਐਂ ਦੱਸ ਯਾਰ ਮੈਂ ਤੇਰੇ ਲਈ ਕੀ ਨਹੀਂ ਕੀਤਾ ਜੋ ਤੂੰ ਕਹਿਣੀ ਹੈ ਮੈਂ ਕਰਦਾ ਨਾ ਹੈ ਤੂੰ ਆਪਦੇ ਵਾਰੀ ਇੱਦਾਂ ਕਰਦੀ ਹੈਗੀ ਸਾਰਾ ਘਰ ਤਾਂ ਤੈਨੂੰ ਖਵਾ ਕੇ ਦੇ ਤਾਂ ਹੁਣ ਤੂੰ ਕਹਿੰਦਾ ਮੈਂ ਕੀ ਕਰਦੀ ਨਹੀਂ ਹੈਗੀ ਤੂੰ ਮੇਰੀ ਗੱਲ ਸੁਣ ਇਸ ਤੋਂ ਵੱਧ ਨਹੀਂ ਹੋ ਸਕਦੇ ਹੈਗੇ ਤੂੰ ਇੰਨਾ ਲੈਣੇ ਲੈ ਜਾ ਦੇਖ ਲੈ ਮੈਨੂੰ ਨਹੀਂ ਪਤਾ ਹੈਗਾ ਤੈਨੂੰ ਹੀ ਲੋੜ ਆ ਮੇਰੇ ਤੱਕ ਤਾਂ ਹੀ ਤੂੰ ਘਰ ਖਵਾਉਣੀ ਹੈ ਊਂ ਕਿਹੜਾ ਕਿਸੇ ਨੂੰ ਕੋਈ ਘਰ ਖਵਾਉਂਦਾਗਾ ਹੈ ਪਹਿਲਾਂ ਤਾਂ ਤੂੰ ਮੇਰੇ ਪਿੱਛੇ ਘਰ ਖਵਾਤਾ ਨਾ ਨਹੀਂ ਮੈਨੂੰ ਤੂੰ ਕਿਹੜਾ ਪੁੱਛਦੀ ਮੇਰੀ ਗੱਲ ਸੁਣ ਬਹੁਤੀਆਂ ਗੱਲਾਂ ਮੈਂ ਤੇਰਾ ਕੰਮ ਹਰ ਇੱਕ ਕੱਢ ਕੇ ਦਿੰਦਾ ਨਾ ਚੱਲ ਇਸ ਤੋਂ ਵੱਧ ਨਹੀਂ ਹੱਲ ਹੋ ਸਕਦਾ ਤੂੰ ਇੰਨੇ ਰੱਖ ਇੰਨੇ ਕੋਈ ਦੇਖ ਲੈ ਜਾਨ ਸਿਆਪੇ 'ਚ ਪਵਾਏਗਾ ਮੇਰੀ ਚੱਲ ਖਾ ਯਾਰ ਤੂੰ ਵੀ ਜਮਾਨ ਦੀ ਖਰੀ ਨਹੀਂ ਹੈਗੀ ਚੱਲ ਇੰਨਾ ਹੋ ਗਿਆ ਬਹੁਤ ਆ ਹੱਦ ਹੀ ਕਰੀ ਜਾਂਦਾ ਤੂੰ ਤਾਂ ਮੈਂ ਕੀ ਕਰਾਂ ਉਸ ਤੋਂ ਵੱਧ ਪੈਸੇ ਮੰਗੇ ਮੈਂ ਕਿਤੋਂ ਮੰਗੀ ਜਾਵਾਂ ਕੀ ਕਰਾਂ ਹੁਣ ਮੈਨੂੰ ਸਮਝ ਨਹੀਂ ਲੱਗੀ ਹੈਗੀ ਆ ਕੀ ਕਰ ਰਹੇ ਜੱਸੇ ਬਾਂਹ ਛੱਡ ਮੇਰੀ ਤੇਰੇ ਵੀਰੇ ਨੂੰ ਦੱਸੂ ਆ ਸਭ ਕੁਛ ਤੇਰੇ ਲਈ ਕਰਦੀ ਫਿਰਦੀ ਹਾਂ ਮੈਂ ਅੱਛਾ ਲੈ ਤੂੰ ਕੋਈ ਨਾ ਵੀਰੇ ਨੂੰ ਦੱਸੇ ਦੇ ਫਿਰ ਮੈਂ ਵੀ ਸਭ ਕੁਝ ਦੱਸੂਗਾ ਵੀ ਆਹ ਰੰਗ ਲਿਆਉਂਦੀ ਫਿਰਦੀ ਹੈਗੀ ਗਲੀਆਂ 'ਚ ਅੱਛਾ ਤੂੰ ਦੱਸੇਗਾ
चल कोई ना देख लेने कौन किस ते भरोसा करता तेरा वीरा मेरे ते भरोसा करता ओ कोई ना देख ली कोई ना ए वैम भी तेरा अज दूर कर दूंगा मैं तुम तो मैं कड़वाना करूं अच्छा चल छड़ ए गल्ला नु क्यों लड़ाई पवांदा फिरदा मेनू ए दस कि मैं मनेगा चल ए छड़ आपा एक डील करदे हां सोनी कुड़ी दा रिश्ता करावांगी तेरे वास्ते ओ मेनू नहीं लोड़ तेरे डोले दी हां पर मेनू एक दिन तक काम आगा जे करेंगी बोल जसे मैं तेरी हरेक गल मनूंगी है हाथ बांधदी हां वीरे नू ना दसी मैं बहुत प्यार करदी हां नू ओ जे प्यार करदी हां वीरे नू मेरे नू फिर बाहर क्यों खे खांदी फिरदी हां लोकां नाल ओ मेरी मजबूरी है तू समझ नहीं सकदा हैगा तू प्लीज दसी ना वीरे नू अपने चल तू फिर मेरा काम कर एक मेनू तेरी सारी शर्तां मंजूर ने चल ठीक है फिर जेड़ा काम तू ओदे नाल करदी हां मुंडे नाल ओ काम मेरे नाल कर बर्बाद कर दूंगा ਪੁਰਾਣੋ ਕਿਵੇਂ ਟੈਨਸ਼ਨ 'ਚ ਬੈਠੀ ਹੈ ਨਹੀਂ ਨਹੀਂ ਕੋਈ ਟੈਨਸ਼ਨ 'ਚ ਨਹੀਂ ਬੈਠੀ ਮੈਂ ਉਹ ਗੱਲ ਦੱਸ ਗੱਲ ਤਾਂ ਕੋਈ ਹੈਗੀ ਹੈ ਤਾਂ ਹੀ ਤਾਂ ਇੰਨੀ ਮੂੰਹ ਤਰ ਰਹੇ ਤੇਰਾ ਕੀ ਗੱਲ ਹੈ ਨਹੀਂ ਨਹੀਂ ਕੋਈ ਗੱਲ ਨਹੀਂ ਹੈਗੀ ਜੇ ਗੱਲ ਹੁੰਦੀ ਮੈਂ ਆਪੇ ਦੱਸ ਦਿੰਦੀ ਦੇਖ ਰਾਣੋ ਜਦੋਂ ਮੈਂ ਤੇਰੇ ਨਾਲ ਲਾਵਾਂ ਲੈਤੀ ਨੇ ਗੁਰੂ ਘਰ 'ਚ ਤੇਰੇ ਨਾਲ ਵਾਅਦਾ ਕਰਿਆ ਸੀ ਵੀ ਹਰ ਦੁੱਖ ਸੁੱਖ 'ਚ ਤੇਰੇ ਨਾਲ ਖੜੂੰਗਾ ਵੀ ਕਿਸੇ ਪ੍ਰਕਾਰ ਦੀ ਤੈਨੂੰ ਕੋਈ ਕਮੀ ਨਹੀਂ ਆਉਣ ਦਿੰਦਾ ਹੈਗਾ ਤੂੰ ਮੈਨੂੰ ਗੱਲ ਦੱਸ ਖੁੱਲ੍ਹ ਕੇ ਗੱਲ ਕੀ ਹੈ ਮੈਂ ਜੇ ਤੁਹਾਨੂੰ ਕੋਈ ਗੱਲ ਦੱਸੀ ਤੁਸੀਂ ਮੈਂ ਤਾਂ ਯਕੀਨ ਨਹੀਂ ਕਰਨਾ ਹੈਗਾ ਉਹ ਗੱਲ ਤਾਂ ਦੱਸ ਯਕੀਨ ਨਾਲ ਹੋਈ ਤਾਂ ਯਕੀਨ ਜ਼ਰੂਰ ਕਰੂੰਗਾ ਤੇਰੇ ਤੇ ਰੱਬ ਜਿੰਨਾ ਵਿਸ਼ਵਾਸ ਕਰਦਾ ਮੈਂ ਤੇਰੇ 'ਤੇ ਦੱਸਿਆ ਨਹੀਂ ਹੈਗਾ ਹਾਂ ਉਹਨੇ ਮੈਨੂੰ ਧਮਕੀ ਦਿੱਤੀ ਹੈ ਅਤੇ ਉਹਨੇ ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹ ਕੀ ਬੋਲੀਆਂ ਗੱਲਾਂ ਕਰੀ ਜਾਂਦੀ ਹੈ ਤੂੰ ਉਹਦਾ ਕੱਲ੍ਹ ਦਾ ਜਵਾਕ ਹੈ ਹਲੇ ਦੇਖਿਆ ਮੈਂ ਤਾਂ ਹੀ ਨਹੀਂ ਤੁਹਾਨੂੰ ਗੱਲ ਦੱਸਣ ਉਹ ਗੱਲ ਦੱਸਣ ਨੂੰ ਗੱਲ ਵਿਸ਼ਵਾਸ ਵਾਲੀ ਹੈ ਹੀ ਨਹੀਂ ਕੋਈ ਉਹ ਹਲੇ ਦੁਨੀਆਦਾਰੀ ਬਾਰੇ ਜਾਣਦੀ ਕੁਛ ਨਹੀਂ ਤੁਹਾਨੂੰ ਯਕੀਨ ਨਹੀਂ ਹੈਗਾ ਮੇਰੇ 'ਤੇ ਉਹ ਯਕੀਨ ਤਾਂ ਹੈਗਾ ਪਰ ਮੈਨੂੰ ਜੱਸੇ 'ਤੇ ਵਿਸ਼ਵਾਸ ਹੈ ਤੇਰੇ 'ਤੇ ਵਿਸ਼ਵਾਸ ਹੈ ਪਰ ਇਹ ਗੱਲ ਹੋ ਨਹੀਂ ਸਕਦੀ ਕੋਈ ਨਾ ਨਹੀਂ ਮੰਨਣੀ ਗੱਲ ਨਾ ਸੀ ਉਹ ਗੱਲ ਤਾਂ ਮੈਂ ਤੇਰੀ ਮੰਨਦਾ ਪਰ ਤੂੰ ਐਂ ਕਰ ਫਿਰ ਮੈਨੂੰ ਕੋਈ ਗੱਲ ਦਾ ਸਬੂਤ ਦੇ ਪ੍ਰੂਫ ਦੇ ਕੋਈ ਵੀ ਉਹ ਗੱਲ ਮੰਨਾ ਵੀ ਕੋਈ ਜੱਸੇ ਵਿਰੁੱਧ ਕੋਈ ਪ੍ਰੂਫ ਹੋਵੇ ਸਬੂਤ ਹੋਵੇ ਠੀਕ ਹੈ ਕੋਈ ਗੱਲ ਨਹੀਂ ਕੱਲ੍ਹ ਨੂੰ ਤੁਸੀਂ ਘਰ ਰਹੋ ਪਰ ਉਹਨੂੰ ਨਹੀਂ ਪਤਾ ਲੱਗਣਾ ਚਾਹੀਦਾ ਤੁਹਾਨੂੰ ਸਬੂਤ ਆਪੇ ਹੀ ਮਿਲ ਜਾਣਗੇ ਚੱਲ ਕੋਈ ਨਹੀਂ ਆ ਵੀ ਤੇਰੀ ਗੱਲ ਦੇਖ ਲਾਂਗੇ ਪਰਤੇ ਆ ਕੇ ਠੀਕ ਹੈ ਕੋਈ ਨਹੀਂ ਠੀਕ ਹੈ ਅੱਬੀ ਬਾਈ ਕਿੱਥੇ ਰਹੇਗਾ ਤਾਂ ਖੇਤ ਗਿਆ ਕਹਿੰਦਾ ਸੀ ਰਾਤ ਨੂੰ ਆਊਂਗਾ ਪਾਣੀ ਦੀ ਵਾਰੀ ਹੈ ਅੱਛਾ ਹਾਂ ਦੱਸੇ ਆ ਕੀ ਕਰ ਰਹੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਮੈਂ ਤੇਰੀ ਮਾਵਾਂ ਵਰਗੀ ਹਾਂ ਛੱਡ ਮੈਨੂੰ ਉਹ ਕੁੱਤੇ ਤੈਨੂੰ ਸ਼ਰਮ ਨਹੀਂ ਆਉਂਦੀ ਕਿ ਭਾਬੀ ਦੇ ਮੇਰੀ ਅੱਖ ਰੱਖਦੇ ਅੱਜ ਮੈਨੂੰ ਨਹੀਂ ਪਤਾ ਤੂੰ ਇੰਨੇ ਹਰਾਮਣ ਨਿਕਲੇਗੀ ਨਾ ਤੂੰ ਤਾਂ ਕਹਿੰਦੀ ਵੀ ਖੇਤ ਗਿਆ ਹੋਇਆ ਬਾਈ ਉਹ ਹਰਾਮਣ ਇਹ ਨਹੀਂ ਹਰਾਮੀ ਤੂੰ ਹੈ ਸਾਲਿਆ ਮੈਂ ਤੇਰੇ 'ਤੇ ਕਿੰਨਾ ਯਕੀਨ ਕਰਿਆ ਸੀ ਤੂੰ ਘੱਟੋ ਘੱਟ ਰਿਸ਼ਤੇ ਦਾ ਲਾਜ ਰੱਖਦਾ ਨਾ ਵੱਡੀ ਭਾਬੀ ਮਾਵਾਂ ਵਰਗੀ ਹੁੰਦੀ ਹੈ ਉਹ ਮੈਂ ਕੁਛ ਨਹੀਂ ਕਰਿਆ ਬਾਈ ਮੇਰੀ ਗਲਤੀ ਨਹੀਂ ਹੈਗੀ ਹੋਰ ਕਰਨ 'ਚ ਕਸ ਰਿਹਾ ਤੂੰ ਹੋਰ ਕੀ ਕਰਨ ਲੱਗ ਰਿਹਾ ਇਹ ਮੈਂ ਤਾਂ ਇਹਦੀ ਗੱਲ 'ਤੇ ਯਕੀਨ ਨਹੀਂ ਕਰਿਆ ਤੀ ਇਹਦਾ ਹੁਣ ਅੱਖੀਂ ਦੇਖ ਕੇ ਪਤਾ ਲੱਗਿਆ ਵੀ ਤੂੰ ਐਡਾ ਹਰਾਮੀ ਨਿਕਲੇਗਾ ਮੈਨੂੰ ਯਕੀਨ ਨਹੀਂ ਦੀਦੀ ਵੀ ਇਹ ਜਿਹਾ ਕੁੱਤਾ ਨਿਕਲੇਗਾ ਤੂੰ ਨਾ ਨਿਕਲ ਜਾ ਮੇਰੇ ਘਰੋਂ ਬਾਈ ਮੇਰੀ ਕੋਈ ਗਲਤੀ ਨਹੀਂ ਹੈਗੀ ਹੋਰ ਕਿਹਦੀ ਗਲਤੀ ਹੈ ਇਹ ਸਾਰੀ ਤੇਰੀ ਗਲਤੀ ਹੈ ਜੇ ਭੱਜ ਆ ਦੇਖ ਲਿਆ ਜੀ ਤੁਸੀਂ ਆਪਣੇ ਅੱਖੀ ਮੈਂ ਦੇਖ ਲਿਆ ਰਹਾ ਉਹਨੂੰ ਸਾਰਾ ਕੁਛ ਪਹਿਲਾਂ ਮੈਨੂੰ ਤੇਰੀ ਗੱਲ 'ਤੇ ਯਕੀਨ ਨਹੀਂ ਸੀ ਹੁਣ ਆਪਣੀ ਅੱਖਾਂ ਨਾਲ ਦੇਖ ਲਿਆ ਮੈਂ ਤੈਨੂੰ ਬੜਾ ਸਮਝਾਇਆ ਮੈਨੂੰ ਤਾਂ ਡਰ ਲੱਗੀ ਜਾਂਦਾ ਹੈ ਕਿਤੇ ਹੁਣ ਦੁਸ਼ਮਣੀ ਨਾ ਕੱਢਣ ਬਹਿ ਜਾਏ ਉਹ ਨਾ ਨਾ ਕੋਈ ਨਾ ਹੁਣ ਮੈਂ ਹੈਗਿਆ ਪਰ ਮੈਨੂੰ ਪਤਾ ਨਹੀਂ ਸੀ ਵੀ ਐਡਾ ਹਰਾਮੀ ਕੁੱਤਾ ਨਿਕਲਿਆ ਹੋਊਗਾ ਮੈਂ ਤਾਂ ਇਹਦੇ ਰੱਬ 'ਚ ਐਡਾ ਵਿਸ਼ਵਾਸ ਕਰਦਾ ਜਦ ਮਹਾਂ ਛੋਟ ਹੈ ਲਾਡਾ ਨਾਲ ਰੱਖਿਆ ਹੋਇਆ ਸੀ ਮੈਨੂੰ ਕੀ ਪਤਾ ਆਪਣਾ ਲਾਡ ਇਹ ਇਹੋ ਜਿਹਾ ਕੋਈ ਸਿਲਾ ਦਊਗਾ ਲਾਡ ਦਾ ਹੋਰ ਹਰੇਕ ਗੱਲ 'ਚ ਲੜਾਈ ਪਾਉਂਦਾ ਰਹਿੰਦਾ ਸੀ ਤੁਹਾਨੂੰ ਪਤਾ ਹੀ ਹੈ ਇਹਨੇ ਬਦਲਾ ਲਿੱਤਾ ਪੂਰਾ ਮੇਰੇ ਤੋਂ ਕੋਈ ਨਾ ਕੋਈ ਨਾ ਹੁਣ ਕੋਈ ਡਰਨ ਵਾਲੀ ਗੱਲ ਨਹੀਂ ਹੁਣ ਮੈਨੂੰ ਪਤਾ ਲੱਗ ਗਿਆ ਹੁਣ ਸਾਲੇ ਨੂੰ ਆਪਾਂ ਘਰ ਹੀ ਨਹੀਂ ਵੜਨ ਦਿੰਦੇ ਹੈਗੇ ਸਹੀ ਗੱਲ ਹੈ ਜੀ ਤੁਹਾਡੀ ਤੁਸੀਂ ਬੈਠੋ ਮੈਂ ਪਾਣੀ ਲੈ ਕੇ ਆਉਂਦੀ ਹਾਂ ਚੱਲ ਆ
साला कमीना। वो क्यों मेरी हीर सिलेक्टी का की हाल है फिर? मैं तो वधिया, तू दस आपका। वधिया बस, जेड़ा टाइम पास होई जांदा। फिर शेर ने कढ ही दिता जस्से वाला कंडा, तो है कमाल करती यार तू भी। मानदा मेरी स्कीम नु? अपने रोड़ा बनता कंडा भी कड्या गया। ते बाकी ऐ कर, हुण किवें मर्जी कर यार, मैनूं थोड़े पैसों का प्रबंध करके दे, 40-50 हज़ार तक तो मर्जी कर। तेरे लिए देख ला, मेरी जान भी हायर है, तेरे लिए मैं हर काम कर देना। 40-50 हज़ार बाले नहीं है, चल घट कर दे, 5 हज़ार घट कर दी, होर की आ, इन्ने पैसों का कर हल, किवें मर्जी कर। हल तो मैं कर दूंगी, पर मैनूं टाइम दे 10-15 दिन का। क्यों, की करना गा? मैं अपने घर वाले नूं कहूंगी, गहने रख दे जमीन, होर दस साडे कोल किहड़े पैसे नहीं। ਮੈਂ ਜ਼ਮੀਨ ਮੈਨੇ ਰੱਖ ਦੇ, ਚੱਲ ਘਰ ਹੱਲ ਕਰਕੇ ਮੈਂ ਕਰਦੀ ਹਾਂ। ਤੂੰ ਤਾਂ ਸਾਰੀ ਜ਼ਮੀਨ ਪਗਾ ਕੇ ਛੱਡੇਂਗਾ, ਮੈਨੂੰ ਤਾਂ ਜਦੋਂ ਤੇਰੇ ਲੱਛਣ ਲੱਗਦੇ। ਕੋਈ ਨਾ, ਮੈਂ ਤੈਨੂੰ ਕਦੇ ਜਵਾਬ ਦਿੱਤਾ ਕਿਸੇ ਕੰਮ ਨੂੰ, ਇੰਨਾ ਵੀ ਨਹੀਂ ਕਰ ਸਕਦੀ ਮੇਰੇ ਵਾਸਤੇ। ਕਰ ਤਾਂ ਸਕਦੀ, ਤੈਨੂੰ ਪਤਾ ਮੇਰੀ ਜ਼ਰੂਰਤ ਆ, ਪੈਸੇ ਬਿਨਾਂ ਸਰਦਾ ਨਹੀਂ। ਮਾੜਾ ਮੋਟਾ ਮੇਰੀਆਂ ਵੀ ਲੋੜਾਂ ਨੇ, ਮੇਰੀਆਂ ਵੀ ਲੋੜਾਂ ਨੇ, ਮੈਂ ਤੇਰੀ ਹਰ ਇੱਕ ਜ਼ਰੂਰਤ ਪੂਰੀ ਕਰਦਾ ਨਾ, ਮੈਂ ਤੇਰੇ ਤੋਂ ਕਦੇ ਭੱਜਾਂਗਾ? ਉਹ ਤਾਂ ਤੇਰੀ ਗੱਲ ਮੰਨਦੀ ਹਾਂ, ਪਰ ਮੈਂ ਵੀ ਮਜਬੂਰ ਹਾਂ। ਮੈਂ ਉਹਨੂੰ ਕਿੰਨੀ ਵਾਰ ਕਹੀ ਜਾਵਾਂ, ਕਦੇ ਮੇਰੇ ਭਰਾ ਨੇ ਲਿੱਤੇ ਨੇ, ਕਦੇ ਕਿਹਨੂੰ, ਕਦੇ ਕਿੱਥੇ। ਉਹਨੂੰ ਸ਼ੱਕ ਹੋ ਜੂ ਕਿ ਮੇਰੇ ਗੱਲ ਸਿਆਪਾ ਪਵਾਏਗਾ ਤੂੰ। ਮਾੜਾ ਮੋਟਾ ਦੇਖਿਆ ਕਰ, ਚੌਥੇ ਦਿਨ ਹੀ ਪੈਸੇ ਮੰਗਣ ਆ ਜਾਂਦਾ ਤੂੰ। ਲੈ ਹੁਣ ਆਈ ਹੈ ਮੁਰਗੀ ਖੁੱਡੇ 'ਚ, ਹੁਣ ਦਿਖਾਊਂਗਾ ਬਾਈ ਨੂੰ ਸਾਰੀ ਜਾ ਕੇ ਅਸਲੀਅਤ। ਯਕੀਨ ਨਹੀਂ ਕਰਦਾ ਹੀ ਨਾ ਮੇਰੇ 'ਤੇ ਬਾਈ, ਆ ਗਿਆ ਸਾਰਾ ਕੁਛ ਹੁਣ ਹੱਥ 'ਚ। ਚੱਲ ਐਂ ਕਰ, ਕਿਵੇਂ ਕਰੀ, ਛੇ ਤੋਂ ਛੇਤੀ 10-20 ਦਿਨਾਂ ਅੰਦਰ ਅੰਦਰ ਮੈਨੂੰ ਪ੍ਰਬੰਧ ਕਰਕੇ ਦੇ, ਠੀਕ ਆ? ਕੋਈ ਗੱਲ ਨਹੀਂ, ਮੈਂ ਕਰ ਦੂੰਗੀ, ਤੈਨੂੰ ਮੈਂ ਫੋਨ ਕਰਕੇ ਹੀ ਬੁਲਾਵਾਂਗੀ, ਐਵੇਂ ਨਾ ਆਈ ਹੁਣ ਘਰੇ, ਤੇ ਸ਼ੱਕ ਹੋ ਗਿਆ ਫਿਰ। ਚੱਲ ਠੀਕ ਆ, ਹੋਰ ਦੱਸ, ਕਿਸੇ ਕੰਮ ਦੀ ਲੋੜ ਹੈਗੀ? ਨਹੀਂ ਨਹੀਂ, ਮੈਂ ਤੂੰ ਹੁਣ ਜਾ ਇੱਥੋਂ, ਜੇ ਦੇਖ ਲਏ ਨਾ ਕਿਸੇ ਨੇ, ਤੈਨੂੰ ਪਤਾ ਹੀ ਹੈ। ਚਲੋ ਤਾਂ ਮੈਨੂੰ ਵੀ ਡਰ ਆ, ਚੱਲ ਮੈਂ ਜਾਣਾ, ਠੀਕ ਆ? ਆਹੋ, ਮੈਂ ਫੋਨ ਕਰ ਦਾਂਗੀ ਜਦੋਂ ਪੈਸੇ ਕਰਦੀ, ਮੇਰਾ ਪ੍ਰਬੰਧ ਕਰਦੀ। ਓਕੇ, ਕੋਈ ਨਾ। ਚੱਲ ਠੀਕ ਆ, ਇਹਦਾ ਵੀ ਸਰਿਆ ਪਿਆ, ਚੌਥੇ ਦਿਨ ਪੈਸੇ ਲੈਣ ਆ ਜਾਂਦਾ, ਦੱਸ ਮੈਂ ਕਿੱਥੋਂ ਕਰਾਂ, ਉਹਦਾ ਜਵਾਬ ਦੇਣੇ ਔਖੇ ਹੋਏ ਪਏ ਨੇ। ਚੱਲ ਹੁਣ ਇਹਦਾ ਕੰਮ ਤਾਂ ਕਰਨਾ ਹੀ ਪਊਗਾ, ਅਤੇ ਹੋਰ ਗੱਲ ਪੈ ਗਿਆ ਨਾ ਮੇਰੇ ਜਾਣ ਨੂੰ ਸਿਰ ਤੋਂ। ਚਲੋ ਬਾਈ, ਗੱਲ ਕਰਨੀ ਹੈ ਮੜੀ ਤੇਰੇ ਨਾਲ। ਉਹ ਮੈਂ ਤੈਨੂੰ ਕਿਹਾ ਸੀ ਮੈਨੂੰ ਮੁੜ ਕੇ ਸ਼ਕਲ ਨਾ ਦਿਖਾਈ, ਹੁਣ ਕੀ ਕਰਨਾ ਯਾਰ? ਉਹ ਬਾਈ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈਗੀ, ਤੂੰ ਮੇਰੇ 'ਤੇ ਕੀ ਗੱਲ ਰਹਿ ਗਈ ਹੁਣ ਕਰਨੀ, ਕਸਰ ਛੱਡੀ ਹੈ ਕੋਈ ਤੈਂ? ਉਹ ਬਾਈ ਤੂੰ ਮੇਰੇ 'ਤੇ ਯਕੀਨ ਨਹੀਂ ਕਰਦਾ ਹੀ ਨਾ, ਆਹ ਦੇਖ ਲੈ, ਪੱਕੇ ਸਬੂਤਾਂ ਨਾਲ ਆਇਆ ਤੇਰੇ ਲਵੇ ਮੈਂ, ਆਹ ਦੇਖ ਲੈ ਭਰਜਾਈ ਕੀ ਲੱਛਣ ਕਰਦੀ ਫਿਰਦੀ ਹੈ। ਅੱਛਾ, ਇਹ ਗੱਲ ਹੈ, ਚੱਲ ਕੋਈ ਨਹੀਂ, ਘਰ ਜਾ ਕੇ ਪੁੱਛਦੇ ਹਾਂ ਫਿਰ ਇਹ ਵੀ ਗੱਲ ਨੂੰ। ਆ ਜਾ ਬਾਈ। ਚੱਲ ਮੈਂ ਤੇਰੇ 'ਤੇ ਯਕੀਨ ਨਹੀਂ ਕਰਿਆ ਦੀ ਪਹਿਲਾਂ, ਚੱਲ ਮੈਂ ਦੇਖ ਲੈ ਕਰਤੂਤ ਕੌਣ ਮੇਰੇ ਕਰਕੇ ਕਰਿਆ ਕਿਉਂ? ਮੈਂ ਤੈਨੂੰ ਕਿਹਾ ਸੀ ਵੀ ਬਾਹਰ ਸੰਬੰਧ ਬਣਾਉਣੀ, ਫਿਰ ਤੂੰ ਪਤਾ ਹੀ ਹੈ ਡਾਕਟਰ ਨੇ ਸਾਫ਼ ਮਨਾ ਕਰਤਾ ਸੀ ਕਿ ਤੁਸੀਂ ਬਾਪ ਨਹੀਂ ਬਣ ਸਕਦੇ, ਤੁਹਾਨੂੰ ਚਾਹੀਦੀ ਸੀ ਔਲਾਦ, ਤਾਂ ਕਰਕੇ ਮੈਨੂੰ ਨਜਾਇਜ਼ ਸੰਬੰਧ ਬਣਾਉਣੇ ਪਏ। ਬਈ ਕੀ ਕਰੀਏ ਭਰਜਾਈ, ਇਹ ਉਹ ਜੱਸੇ ਸਹੀ ਕਹਿੰਦੀ ਹੈ ਗੱਲ ਤੇਰੀ ਭਰਜਾਈ, ਹੁਣ ਇਹਦੇ ਵਿੱਚ ਮੇਰਾ ਕੀ ਕਸੂਰ ਸੀ? ਤੁਹਾਨੂੰ ਵੀ ਤਾਂ ਆਪਣੇ ਖੂਨ ਚਾਹੀਦਾ ਸੀ, ਤਾਂ ਕਰਕੇ ਮੈਨੂੰ ਆਹ ਕਦਮ ਚੁੱਕਣਾ ਪਿਆ। ਉਹ ਭਰਜਾਈ ਗਲਤੀ ਤੇਰੀ ਵੀ ਹੈਗੀ, ਤੂੰ ਇੱਕ ਵਾਰ ਕਰੇ ਗਲਤਾਂ ਕਰਦੀ, ਆਪਾਂ ਗੋਦ ਲੈ ਲੈਂਦੇ ਜਵਾਬ। ਹਾਂ ਜੱਸੇ, ਅਸੀਂ ਗੋਦ ਕਿਵੇਂ ਬੱਚਾ ਲੈ ਸਕਦੇ ਸੀ? ਤੇਰਾ ਬਾਈ ਤਾਂ ਕਹਿੰਦਾ ਸੀ ਵੀ ਆਪਣਾ ਖੂਨ ਹੋਵੇ, ਹੁਣ ਜਿਹੜਾ ਬੱਚਾ ਮੇਰੇ ਪੇਟ 'ਚ ਪਲ ਰਿਹਾ ਉਹ ਖੂਨ ਵੀ ਤਾਂ ਮੇਰਾ ਹੀ ਹੈ। ਰਾਣੋ ਤੂੰ ਮੈਨੂੰ ਮਾਫ਼ ਕਰ ਦੇ, ਪਰ ਮੈਨੂੰ ਪਤਾ ਸੀ ਵੀ ਮੈਂ ਕੁਦਰਤੀ ਤੈਨੂੰ ਸੁੱਖ ਦੇ ਨਹੀਂ ਸਕਦਾ, ਫਿਰ ਵੀ ਬੱਚੇ ਦੀ ਜ਼ਿੱਦ ਕਰੀ।
ਤਾਂ ਮੇਰੀ ਗਲਤੀ ਕਾਰਨ ਤੈਨੂੰ ਸਭ ਕੁਛ ਕਰਨਾ ਪੈ ਗਿਆ। ਮੇਰੀ ਵੀ ਮਜਬੂਰੀ ਸੀ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ, ਮੈਨੂੰ ਕੋਈ ਸ਼ੌਂਕ ਨਹੀਂ ਸੀ ਆ ਬਾਹਰ ਆ ਕੁੱਤਖਾਨੇ ਕਰਨ ਦਾ। ਮੇਰੇ ਪੇਟ 'ਚ ਜਵਾਕ ਪਾਲਦਾ, ਬਾਕੀ ਤੁਹਾਡੀ ਮਰਜ਼ੀ ਹੈ ਮੈਨੂੰ ਘਰੇ ਰੱਖਣਾ ਨਾ ਰੱਖਣ। ਚੱਲ ਬਾਈ, ਜਿੰਨੀ ਗਲਤੀ ਤੇਰੀ ਹੈ ਉਨੀ ਭਾਬੀ ਦੀ ਵੀ ਹੈ। ਚੱਲ ਹੁਣ ਜਿਹੜਾ ਕੁਛ ਹੋ ਗਿਆ ਹੋ ਗਿਆ, ਹੁਣ ਚੱਲ ਜਵਾਕ ਨਵਾਂ ਜੀ ਆਉਣ ਵਾਲਾ, ਘਰ 'ਚ ਕੁੜੀ ਹੋਵੇ ਮੁੰਡਾ ਹੋਵੇ, ਆਪਾਂ ਰਲ ਮਿਲ ਕੇ ਪਾਲਣ ਪੋਸ਼ਣ ਕਰਾਂਗੇ, ਖੁਸ਼ੀ ਖੁਸ਼ੀ ਰਹਾਂਗੇ। ਚੱਲ ਇਹ ਬਹੁਤ ਵਧੀਆ ਗੱਲ ਕੀਤੀ ਦੱਸਿਆ ਤੂੰ, ਮੇਰੀ ਗੱਲ ਸੁਣਾ ਜੀ, ਮੈਨੂੰ ਮਾਫ਼ ਕਰ ਦਿਉ, ਅੱਜ ਤੋਂ ਬਾਅਦ ਮੈਂ ਕਿਸੇ ਨਾਲ ਨਜਾਇਜ਼ ਸੰਬੰਧ ਨਹੀਂ ਰੱਖਾਂਗੀ, ਜੋ ਹੋਣਾ ਸੀ ਹੋ ਗਿਆ, ਹੁਣ ਆਪਾਂ ਰਲ ਮਿਲ ਕੇ ਰਵਾਂਗੇ। ਚੱਲ ਕੋਈ ਨਾ ਰਹਿਣਾ, ਮੇਰੀ ਗਲਤੀ ਕਰਕੇ ਹੋਇਆ ਸਭ ਕੁਛ ਇਹ, ਚੱਲ ਅੱਗੇ ਤੋਂ ਆਪਾਂ ਇਹ ਗਲਤੀ ਨਹੀਂ ਕਰਨੀ। ਠੀਕ ਹੈ ਜੀ।